رستے چ ایک علاقہ ہوندا ہے, تاریخ نے ادا نام لکھیا مدین یا مدین, اوتے ایک بہت بڑا پنڈال لگا سی, لوکاں دا جم گٹھا سی, شامیانے لگے سن, کلین حالات دے مطابق تے وقت دے مطابق بچھے سن, جو اس دور وچ جس طرح دے سامان سی بچھیا سی, بڑے سارے نوجوان جمع سن, کوئی بزرگ نہیں سی, کوئی بچہ نہیں سی, نوجوان ہی نوجوان سن. ابراہیم علیہ السلام نے ایک نوجوان نو پوچھیا کہ اے بڑے سارے نوجوان جمع ہو, کی ماجرہ ہے؟ تے بڑا فاخرانہ لباس, چاندی تے سونے دیا انگوٹھیاں, تے گردنا چے سونے دیا چینا, تے ہتھاں وچ جڑی انگوٹھیاں نے وچ ناگ ہیرے جوہرات, اے کی ماجرہ ہے؟ اس نوجوان نے آکھیا اے مسافر, ایتھے ایک وزیر رہندا ہے, اودی اکلوتی اولاد ایک کوئی بیٹی ہے, او دا نا ہے سارا. کی نا ہے؟ سارا. او دا نا ہے سارا. انہیں اپنی بیٹی واسطے عمرا تے زمرا مختلف ملکاں چوں امیر امیر لوگ تے وزرا تے بادشاہاں دے بچے بلوائے نے. انہیں آکھیا بیٹی تو میری اکلوتی اولاد ہے, جڑا نوجوان تینوں پسند آئے گا اپنی مرضی نال پسند کر, تے تیرا نکاح میں اودے نال کر دیا گا. پسند کر کے نکاح کرنا کوئی قباحت اسلام وچ نہیں, اے اٹل فیصلہ اللہ رسول نے دی اجازت دیتی. اچھا توجہ دیا جائے, حضرت سیدنا ابراہیم علیہ نبی جل علیہ السلام نو نوجوان کہن لگا کہ ایتھے ایک وزیر رہندا ہے, اودی ایک ہی بیٹی ہے, تو انہیں نوجوان بلایا نے, جڑا نوجوان پسند آئے گا تیرا اودے نال نکاح کر دیاں گا. تے جناب نوجوان کھڑے نے فاخرانہ لباس پا کے, کوئی آندا ہے میرا لباس ویکھ کے متوجہ ہوے گی, کوئی آندا ہے اے میریاں انگوٹھیاں ویکھ کے متوجہ ہوئے گی, کوئی آندا ہے چین ویکھ کے متوجہ, کوئی آندا ہے میری خوشبو تے پرفیوم سونگ کے متوجہ ہوئے گی, کوئی آندا ہے میرا قد کاٹ تے جسامت تے شکل و صورت حلیہ ویکھ کے متوجہ ہوئے گی. تے جناب اج اٹھ دیہاڑے ہو گئے نے, اجے تک اس شہزادی نو کوئی شہزادہ پسند نہیں آیا. تے نوجوان روزانہ لباس تبدیل کردے نے, تے روزانہ خوشبو تے پرفیوم بدل کے لگا کے بیندے نے, تے سورج ٹلن دے قریب جدوں ہوندا ہے اودو شہزادی ایک سواری تے سوار ہو کے آندی ہے, اعلان ہوندا ہے بھائی شہزادی دی سواری آن لگی ہے, تے نوجوان سارے کھڑے ہو جاندے نے, او چکر لگا کے سواری اودی چلی جاندی ہے. بی بی جڑی ہے انہوں ہزے تک کوئی لڑکا پسند ہی نہیں آیا. ابراہیم علیہ السلام نے جدو داستان سنی, صدقے جاواں اللہ دے پیغمبر تو, تے تہاڈی سبحان اللہ تو بھی میں سیالکوٹ تے جا ہی سکنا, صدقے تے میں نہیں جا سکدا ہے ماشاء اللہ, تے تساں بولتے پینا ہی ہے انشاء اللہ. پنڈ دے لوکاں نوں پتا ہوندا ہے کتھے کتھے بولنا ہے, شہراں دے نہیں پتا ہوندا کیونکہ ہن شہراں چ ساریاں مجھاں مجھاں تو انہاں کڈ دتیاں نے, پنڈاں وچ رہندیاں نے, تے پنڈ والے نوں پتا ہوندا ہے کتھے بولنا ہے, تے اس لیے ہن تساں بولنا ہے, تے میرا تہاڈا تہانوں پتا پرانا تعلق ہے, کوئی نویں گل تے میری تہاڈی ہے نہیں, تے میرا تہاڈا کافی قریبی تعلق ہے کہ تسی سرکار دے غلام ہو تے میں وی حضور دا غلام ہاں, تے میرا تہاڈا اکو ہی رشتہ ہے, لا الہ الا اللہ محمد الرسول اللہ صلی اللہ علیہ وآلہ وسلم. اللہ دا پیغمبر اس مجمع وچ جا کے کھلو گیا, اعلان ہویا بھائی شہزادی یوں لگی ہے, سواری تے سوار ہو چکی ہے, تیاری کر لو. سارے نوجوان ٹینشن ہو کے کھڑے ہو گئے. ابراہیم علیہ السلام فرماندے نے جدو شہزادی سواری تے بہ کے نکلی نا, تے میں ویکھیا اودے ہاتھ وچ ہیرے تے جوہرات دی مالا, کہ جیڑا نوجوان پسند آئے گا اودے گل وچ
ਮਾਲਾ ਪਾਵਾਂਗੀ। ਆਪਨੇ ਇੱਕ ਨੂੰ ਪੁੱਛਿਆ ਰੋਜ਼ ਮਾਲਾ ਨਾਲ ਹੀ ਆਉਂਦੀ ਹੈ? ਉਹਨੇ ਆਖਿਆ ਜੀ ਬਿਲਕੁਲ ਰੋਜ਼ ਮਾਲਾ ਆਉਂਦੀ ਹੈ, ਤੇ ਜਿਵੇਂ ਲੈ ਕੇ ਆਉਂਦੀ ਹੈ ਨਾ ਐਵੇਂ ਹੀ ਲੈ ਕੇ ਤੁਰ ਜਾਂਦੀ ਹੈ, ਤੇ ਕਿਸੇ ਦੇ ਗੱਲ ਵਿੱਚ ਨਹੀਂ ਪਾਉਂਦੀ। ਅੱਛਾ, ਇਬਰਾਹਿਮ ਅਲੈਹਿਸ ਸਲਾਮ ਫਰਮਾਉਂਦੇ ਨੇ ਜਦੋਂ ਸਵਾਰੀ ਕੋ 15-20 ਕਦਮ ਚੱਲੀ, ਮੈਂ ਧਿਆਨ ਮਾਰਿਆ, ਬੀਬੀ ਤੇ ਨਜ਼ਰ ਚੁੱਕਦੀ ਹੋਈ ਨਹੀਂ, ਤੁਹਾਨੂੰ ਵੀ ਸਮਝ ਆਈ ਹੋਈ ਨਹੀਂ ਬਈ ਬੀਬੀ ਨਜ਼ਰ ਚੁੱਕਦੀ ਨਹੀਂ। ਉਹ ਜੇ ਨਜ਼ਰ ਚੁੱਕ ਕੇ ਕਿਸੇ ਨੂੰ ਤੱਕੇ ਵੇਖੇ ਤੇ ਮਾਲਾ ਪਾਏ ਨਾ, ਉਹ ਜਦੋਂ ਕਿਸੇ ਨੂੰ ਵੇਂਦੀ ਹੋਈ ਨਹੀਂ ਤੇ ਮਾਲਾ ਪਾਣੀ ਕਿਨੂੰ ਵੇ? ਹੈ ਹਯਾ ਵਾਲੀਆਂ ਨਜ਼ਰਾਂ ਤੇ ਨੀਚੀਆਂ, ਤੇ ਜਦੋਂ ਬੀਬੀ ਨੇ ਕਿਸੇ ਨੂੰ ਵੇਖਣਾ ਹੀ ਨਹੀਂ ਤੇ ਮਾਲਾ ਕਿਨੂੰ ਪਾਣੀ? ਇਬਰਾਹੀਮ ਅਲੈਹਿਸ ਸਲਾਮ ਫਰਮਾਉਂਦੇ ਨੇ ਉਹ ਸਵਾਰੀ ਚੱਲਦੀ ਚੱਲਦੀ ਮੇਰੇ ਕੋਲ ਆ ਕੇ ਉਹ ਆਪੇ ਖਲੋ ਜਾਂਦੀ ਹੈ। ਉਹ ਸਵਾਰੀ ਜਨਾਬ ਇਬਰਾਹੀਮ ਅਲੈਹਿਸ ਸਲਾਮ ਦੇ ਕੋਲ ਆ ਕੇ ਖਲੋ ਜਾਂਦੀ ਹੈ, ਤੇ ਜਦੋਂ ਸਵਾਰੀ ਕੋਲ ਖਲੋ ਜਾਂਦੀ ਹੈ ਬੀਬੀ ਸਾਰਾ ਨੂੰ ਖਿਆਲ ਆਉਂਦਾ, ਮੈਂ ਤੇ ਸਵਾਰੀ ਨੂੰ ਰੋਕਿਆ ਹੀ ਨਹੀਂ, ਮੈਂ ਤੇ ਆਖਿਆ ਹੀ ਨਹੀਂ, ਮੈਂ ਤੇ ਸਵਾਰੀ ਦੀਆਂ ਬਾਗਾਂ ਮੁਹਾਰਾਂ ਖਿੱਚੀਆਂ ਹੀ ਨਹੀਂ। ਇਹ ਸਵਾਰੀ ਜਿਹੜੀ ਆਪੇ ਖਲੋ ਗਈ ਏ, ਲੱਗਦਾ ਗੱਲ ਇੱਥੇ ਹੋ ਗਈ ਏ। ਗੋਡੇ ਥੱਲੇ ਕਰੋ, ਦੂਜਾ ਨੂੰ ਹੋ ਕੇ ਬੈਠੋ। ਬਜ਼ੁਰਗਾਂ ਦੀ ਖੈਰ ਹੈ, ਬੱਚਿਆਂ ਨੂੰ ਕਹਿ ਰਿਹਾ ਅਦਰਾਤੇ ਗ੍ਰਾਮੀ ਦਰਾ ਤਵੱਜੋ ਚਾਹਨਾ ਬੜੀ ਕਾਬਲੇ ਗੌਰ ਬਾਤ ਹੈ। ਅੱਲਾਹੁ ਅਕਬਰ ਕਬੀਰਾ। ਇਬਰਾਹੀਮ ਅਲੈਹਿਸ ਸਲਾਮ ਦੇ ਕੋਲ ਆ ਕੇ ਸਵਾਰੀ ਖਲੋ ਗਈ, ਕਾਇਨਾਤ ਆਲਿਓ ਤਵੱਜੋ ਦਿਆ, ਜੇ ਸਾਰਾ ਬੀਬੀ ਨੂੰ ਖਿਆਲ ਆਇਆ ਮੈਂ ਸਵਾਰੀ ਰੋਕੀ ਨਹੀਂ, ਜਿਹੜੀ ਸਵਾਰੀ ਆਪੇ ਖਲੋ ਗਈ ਹੈ, ਲੱਗਦਾ ਗੱਲ ਤੇ ਹੋ ਗਈ ਹੈ, ਸਵਾਰੀ ਰੁਕ ਗਈ ਹੈ, ਗੱਲ ਅੱਜ ਮੁੱਕ ਗਈ ਹੈ। ਜਨਾਬੇ ਇਬਰਾਹੀਮ ਅਲੈਹਿਸ ਸਲਾਮ ਆਂਦੇ ਨੇ ਬੀਬੀ ਦੀ ਸਵਾਰੀ ਜਦੋਂ ਖਲੋ ਗਈ ਤੇ ਜਨਾਬੇ ਸਾਰਾ ਨੇ ਆਪਣੀਆਂ ਹਯਾ ਵਾਲੀਆਂ ਨਜ਼ਰਾਂ ਚੁੱਕੀਆਂ, ਅਦਬ ਵਾਲੀ ਨਿਗਾਹ ਦੇ ਨਾਲ ਇਬਰਾਹੀਮ ਅਲੈਹਿਸ ਸਲਾਮ ਨੂੰ ਪੈਰਾਂ ਤੋਂ ਵੇਖਣਾ ਸ਼ੁਰੂ ਕੀਤਾ। ਵੇਂਦੀ ਵੇਂਦੀ ਜਦੋਂ ਮੁਸਲਮਾਨੋ ਚਿਹਰੇ ਤੇ ਆਈ ਤੇ ਚਿਹਰੇ ਤੋਂ ਦਸਤਾਰ ਤੇ ਦਸਤਾਰ ਤੋਂ ਪੇਸ਼ਾਨੀ ਤੇ ਨਜ਼ਰ ਖਲੋ ਗਈ, ਜਦੋਂ ਪੇਸ਼ਾਨੀ ਤੇ ਨਜ਼ਰ ਖਲੋ ਗਈ ਏ, ਉਹ ਮਾਲਾ ਜਿਹੜੀ ਏ ਇਬਰਾਹੀਮ ਦੇ ਗੱਲ ਵਿੱਚ ਹੋ ਗਈ ਏ। ਅੱਲਾਹ ਨਾਰਾਏ ਰਿਸਾਲਤ, ਨਾਰਾਏ ਹੈਦਰੀ। ਐ ਲਸਾਨੀ ਸਾਊਂਡ ਵਾਲਿਆਂ ਦਾ ਪੁਰਾਣਾ ਭਾਈਵਾਲ ਮੁਹੰਮਦ ਇਮਰਾਨ ਫਲੈਕਸ ਵਾਲਾ ਹੁਣ ਆਇਆ, ਇਹ ਹੁਣ ਤਕਰੀਰ ਪਿਆ ਸੁਣਦਾ, ਇਹਦੀ ਹੁਣ ਸ਼ਾਦੀ ਹੋ ਗਈ ਹੈ। ਇਹਨੇ ਆਪਣੀ ਸ਼ਾਦੀ ਤੋਂ ਪਹਿਲਾਂ ਇਰਾਦਾ ਕੀਤਾ ਸੀ ਕਿ ਮੈਂ ਵੀ ਸ਼ਾਦੀ ਤੇ ਚਿਸ਼ਤੀ ਸਾਹਿਬ ਕੋਲ ਤਕਰੀਰ ਕਰਾਵਾਂਗਾ। ਹੁਣ ਤਕਰੀਰ ਸੁਣ ਕੇ ਪਰੇਸ਼ਾਨ ਹੈ, ਇਹਦਾ ਦਿਲ ਪਿਆ ਕਰਦਾ ਕਿ ਸ਼ਾਦੀ ਪਿੱਛਾ ਬੈਕ ਲੈ ਜਾ ਤੇ ਚਿਸ਼ਤੀ ਸਾਹਿਬ ਕੋਲੋਂ ਫਿਰ ਇਹ ਤਕਰੀਰ ਕਰਵਾਵਾਂ। ਹੈ ਹੁਣ ਤੁਸੀਂ ਵੀ ਮੁਹੱਬਤ ਨਾਲ ਅੱਜ ਸੁਣ ਲਓ, ਅੱਗੋਂ ਪਤਾ ਨਹੀਂ ਤੁਹਾਡੇ ਪਿੰਡ ਸ਼ਾਦੀ ਤੇ ਕਿਸੇ ਤਕਰੀਰ ਕਰਾਣੀ ਹੈ ਕਿ ਨਹੀਂ ਕਰਾਣੀ, ਲੇਕਿਨ ਲੋਕੀ ਕਸਰਤ ਨਾਲ ਕੰਜਰ ਹੀ ਨਚਾਉਂਦੇ ਨੇ। ਮੁਬਾਰਕ ਹੋਵੇ ਉਹਨਾਂ ਨੂੰ ਜਿਹੜੀ ਆਪਣੀਆਂ ਸ਼ਾਦੀਆਂ ਤੇ ਰਸੂਲੇ ਪਾਕ ਦੀਆਂ ਨਾਤਾਂ ਪੜਾਉਂਦੇ ਨੇ। ਹਜ਼ਰਤ ਗ੍ਰਾਮੀ ਜ਼ਰਾ ਤਵੱਜੋ ਚਾਹਨਾ ਬੜੀ ਮਿਹਰਬਾਨੀ, ਸਮਾਤ ਕਰੋ ਜ਼ਰਾ, ਮੈਂ ਬੜੀ ਕਾਬਲੇ ਗੌਰ ਬਾਤ ਅਰਜ਼ ਕਰ ਰਹੀ ਹਾਂ। ਤਵੱਜੋ ਦਿਆ ਜੇ ਮੈਂ ਆਪਣੀ ਤਕਰੀਰ ਦੇ ਇੱਕ ਇੱਕ ਜੁਮਲੇ ਦਾ ਇੱਕ ਇੱਕ ਲਫ਼ਜ਼ ਦਾ ਜ਼ਿੰਮੇਦਾਰ ਹੋ ਕਾਇਨਾਤ ਵਾਲਿਓ, ਮੇਰੇ ਕਰੀਮ ਨਬੀ ਦੇ ਗੁਲਾਮੋ ਜ਼ਰਾ ਸੁਣੋ, ਜਨਾਬ ਇਬਰਾਹੀਮ ਅਲੈਹਿਸ ਸਲਾਮ ਦੇ ਗੱਲ ਵਿੱਚ ਮਾਲਾ ਆ ਗਈ ਹੈ। ਇਬਰਾਹੀਮ ਅਲੈਹਿਸ ਸਲਾਮ ਦੇ ਗੱਲ ਵਿੱਚ ਮਾਲਾ ਜਦੋਂ ਆ ਗਈ, ਐਲਾਨ ਹੋ ਗਿਆ ਨੌਜਵਾਨ ਪਸੰਦ ਆ ਗਿਆ। ਉਹਦਾ ਬਾਪ ਆਪਣੀ ਮਸਨਦ ਦੇ ਸਦਾਰਤ ਉੱਠਿਆ, ਮੈਂ ਹੋਣ ਵਾਲੇ ਦਮਾਦ ਨੂੰ ਬੜੇ ਪੁਰਤਬਾ ਇਸਤਕਬਾਲ ਨਾਲ ਸਟੇਜ ਉੱਤੇ ਲੈ ਕੇ ਆਵਾਂਗਾ, ਇਨਾਮੋ ਗਿਰਾਮ ਦਿਆਂਗਾ, ਸ਼ਾਨੋ ਸ਼ੌਕਤ ਦਿਆਂਗਾ, ਇੱਜ਼ਤ ਦੇ ਨਾਲ ਨਵਾਜ਼ ਕੇ ਲਿਆ
ਵਿਆਹ ਕੇ ਉਹਨੂੰ ਮੈਂ ਉਹਦੇ ਨਾਲ ਤਰੀਖ ਦਾ ਇਜਨ ਕਰਾਂਗਾ ਨਿਕਾਹ ਦੀ ਤੇ ਫੇਰ ਬੇਟੀ ਦੀ ਸ਼ਾਦੀ ਉਹਦੇ ਨਾਲ ਕਰ ਦਿਆਂਗਾ। ਇਹਨਾਂ ਖਿਆਲਾਂ ਦਾ ਲੰਗਾਈ ਆਉਂਦਾ ਹੈ ਚਲਦੀਆਂ ਚਲਦੀਆਂ ਜਦੋਂ ਜਨਾਬੇ ਸਾਰਾ ਦੇ ਕਰੀਬ ਆ ਕੇ ਆਉਂਦਾ ਇਹ ਸਾਰਾ ਬੇਟੀ ਕਿਹੜਾ ਨੌਜਵਾਨ ਪਸੰਦ ਕੀਤਾ ਈ ਇਹ ਬਾਬਾ ਜਿਹਦੇ ਗੱਲ ਵਿੱਚ ਮੈਂ ਮਾਲਾ ਪਾਈ ਏ ਇਹ ਕੋਈ ਨੌਜਵਾਨ ਏ ਬੇਟੀ ਇਹ ਨੌਜਵਾਨ ਜਿਹਦੇ ਚਿਹਰੇ ਤੇ ਗਰਦੋ ਗੁਮਾਰ ਏ ਜਿਹਦਾ ਲਿਬਾਸ ਫਟਿਆ ਪੁਰਾਣਾ ਏ ਜਿਹਦੀ ਦਸਤਾਰ ਫਟੀ ਪੁਰਾਣੀ ਏ ਇਹ ਬੇਟੀ ਇਹ ਨੌਜਵਾਨ ਇਹਦੇ ਨਾਲ ਨਿਕਾਹ ਨਾ ਕਰ ਇਹ ਬੇਟੀ ਇਹਦੀ ਦਸਤਾਰ ਵੇਖ ਫੱਟੀ ਪੁਰਾਣੀ ਹੈ ਚਿਹਰਾ ਵੇਖ ਗਰਦੋ ਗੁਬਾਰ ਹੈ ਲਿਬਾਸ ਵੇਖ ਫਟਿਆ ਪੁਰਾਣਾ ਇੱਥੇ ਬੜੇ ਬੜੇ ਉਮਰਾਂ ਦੇ ਬੇਟੇ ਨੇ ਬੜੇ ਬੜੇ ਬੁਜ਼ਰਾਂ ਦੇ ਬੇਟੇ ਨੇ ਬੜੇ ਬੜੇ ਬਾਦਸ਼ਾਹਾਂ ਤੇ ਵਜ਼ੀਰਾਂ ਦੇ ਬੱਚੇ ਆਏ ਨੇ ਫਾਖਰਾਨਾ ਲਿਬਾਸ ਪਾ ਕੇ ਖੜੇ ਨੇ ਇਹ ਬੇਟੀ ਇਹਤੇ ਆਪਣੀਆਂ ਜ਼ਰੂਰੀਆਤ ਜ਼ਿੰਦਗੀ ਪੂਰੀਆਂ ਨਹੀਂ ਕਰ ਸਕਦਾ ਇਹ ਤੇਰੀਆਂ ਜ਼ਰੂਰੀਆਤ ਜ਼ਿੰਦਗੀ ਕਿਵੇਂ ਪੂਰੀਆਂ ਕਰੇਗਾ ਇਹ ਬੇਟੀ ਇਹਦੇ ਨਾਲ ਨਿਕਾਹ ਨਾ ਕਰ ਮੈਨੂੰ ਤੇ ਕੋਈ ਮੁਸਾਫਰ ਮਲੂਮ ਹੁੰਦਾ ਮੈਨੂੰ ਕੋਈ ਅਜਨਬੀ ਮਲੂਮ ਹੋ ਰਿਹਾ ਹੈ ਇਹ ਬੇਟੀ ਇਹਦੇ ਨਾਲ ਨਿਕਾਹ ਨਾ ਕਰ ਹਜ਼ਰਤ ਸਾਰਾ ਦੇ ਵਾਲਦ ਨੇ ਬੜਾ ਮਨਾ ਕੀਤਾ ਤੇ ਜਨਾਬੇ ਸਾਰਾ ਦੇ ਵਾਲਦ ਆਂਦੇ ਨੇ ਇਹ ਬੇਟੀ ਇਹਦੇ ਨਾਲ ਨਿਕਾਹ ਨਾ ਕਰ ਚਿਹਰਾ ਗਰਦੋ ਗੁਬਾਰ ਨਾਲ ਭਰੇ ਹੈ ਪੇਸ਼ਾਨੀ ਤੱਕ ਦਰਾ ਨਾਲ ਦੀ ਦਸਤਾਰ ਵੇ ਗੁਰਦੋ ਗੁਬਾਰ ਤੇ ਫਟੀ ਪੁਰਾਣੀ ਦਸਤਾਰ ਲਿਬਾਸ ਫਟਿਆ ਪੁਰਾਣਾ ਹੈ ਤੇ ਜਨਾਬੇ ਸਾਰਾ ਪਤਾ ਕੀ ਆਉਂਦੀਆਂ ਨੇ ਬਾਬਾ ਜੋ ਤੂੰ ਵੇਖਿਆ ਏ ਉਹ ਮੈਂ ਨਹੀਂ ਵੇਖਿਆ ਜੋ ਮੈਂ ਵੇਖਿਆ ਏ ਉਹ ਤੂੰ ਨਹੀਂ ਵੇਖਿਆ ਨਾਰੇ ਤਕਬੀਰ ਨਾਰਾਏ ਰਿਸਾਲੇ ਨਾਰਾਏ ਤਹਕੀਕ ਨਾਰਾਏ ਹੈਦਰੀ ਬਾਬਾ ਜੋ ਤੂੰ ਵੇਖਿਆ ਉਹ ਮੈਂ ਨਹੀਂ ਵੇਖਿਆ ਜੋ ਮੈਂ ਵੇਖਿਆ ਤੂੰ ਨਹੀਂ ਵੇਖਿਆ ਫਿਰ ਵੀ ਜਨਾਬੇ ਸਾਰਾ ਦਾ ਬਾਬਾ ਕਹਿ ਰਿਹਾ ਨਿਕਾਹ ਨਾ ਕਰ ਜਨਾਬੇ ਸਾਰਾ ਆਂਦੀਆਂ ਨੇ ਬਾਬਾ ਨਿਕਾਹ ਤੇ ਇਹਨਾਂ ਦੇ ਨਾਲ ਹੀ ਹੋਵੇਗਾ ਇਹ ਬਾਬਾ ਨਾ ਹੁਣ ਤੂੰ ਸਟੇਜ ਉੱਤੇ ਜਾਣਾ ਨਾ ਹੁਣ ਦਿਨ ਪੈਣਗੇ ਨਾ ਹੁਣ ਸਟੇਜ ਤੇ ਜਾਣਾ ਤੇ ਨਾ ਹੁਣ ਦਿਨ ਪੈਣਗੇ ਇਹ ਬਾਬਾ ਨਾ ਇਤੋ ਤਾਹੇ ਨਾ ਪਾਏ ਹੁਣ ਨਿਕਾਹ ਹੋਵੇਗਾ ਇਬਰਾਹੀਮ ਨਾਲ ਹੋਵੇਗਾ ਤੇ ਹੁਣ ਹੀ ਹੋਵੇਗਾ ਤੇ ਇਸੇ ਜਗ੍ਹਾ ਤੇ ਹੀ ਹੋਵੇਗਾ ਅੱਲਾਹੁ ਅਕਬਰ ਅਲਗਰਸ ਜਨਾਬੇ ਸੈਯਦਨਾ ਇਬਰਾਹੀਮ ਖਲੀਲੁੱਲਾ ਅਲੈਹਿ ਸਲਾਤੁ ਵਸਸਲਾਮ ਦਾ ਨਿਕਾਹ ਮੁਬਾਰਕ ਹਜ਼ਰਤ ਸਾਰਾ ਨਾਲ ਕਰਾਰ ਪਾਇਆ ਨਿਕਾਹ ਹੋ ਗਿਆ ਕੀ ਹੋ ਗਿਆ ਸਾਰੇ ਬੋਲੋ ਕੀ ਹੋ ਗਿਆ ਨਿਕਾਹ ਹੋ ਗਿਆ ਅੱਛਾ ਨਿਕਾਹ ਹੋ ਗਿਆ ਅੱਛਾ ਬੜੀ ਕਾਬਲੇ ਗੌਰ ਬਾਤ ਹੈ ਜਦੋਂ ਨਿਕਾਹ ਹੋ ਗਿਆ ਨਾ ਤੇ ਜਨਾਬੇ ਹਜ਼ਰਤ ਇਬਰਾਹੀਮ ਤੇ ਹਜ਼ਰਤ ਸਾਰਾ ਸਲਾਮੁੱਲਾ ਅਲੈਹਾ ਕੁਰਬਤ ਹੋਈ ਮੀਆਂ ਬੀਵੀ ਆਪਸ ਵਿੱਚ ਬੈਠੇ ਜਦੋਂ ਬੈਠੇ ਨਾ ਤੇ ਜਨਾਬੇ ਸਾਰਾ ਆਉਂਦੀਆਂ ਨੇ ਜਨਾਬੇ ਇਬਰਾਹੀਮ ਮੈਂ ਤੁਹਾਡੇ ਗੱਲ ਵਿੱਚ ਮਾਲਾ ਨਹੀਂ ਸੀ ਪਾਣੀ ਮੈਂ ਤੁਹਾਡੇ ਗੱਲ ਵਿੱਚ ਮਾਲਾ ਨਹੀਂ ਸੀ ਪਾਣੀ ਜਦੋਂ ਮੇਰੀ ਸਵਾਰੀ ਆਪੇ ਆ ਕੇ ਖਲੋ ਗਈ ਮੈਂ ਤਾਂ ਰੋਕਿਆ ਹੀ ਨਹੀਂ ਸੀ ਆਪੇ ਹੀ ਰੁਕ ਗਈ
تے مینوں خیال آیا گل ایتھے مک گئی ہے, میں تواڈے قدماں تو ویکھنا شروع کیتا, لباس ویکھیا تے پھٹیا پرانا, چہرہ ویکھیا تے گرد و غبار, دستار ویکھی تے پھٹی پرانی, لیکن جدو میری نظر تواڈی پیشانی تے پئی ہے, مینوں پیشانی چ ایک چمکدار نور نظر آیا ہے, جناب ابراہیم اے مالا جیڑی ہے, در حقیقت میں اس چمک دے نور نو پا چھڈی ہے, ادھر حقیقت مالا جڑی ہے, میں چمک دے نور نو پا چھڑی ہے, تے جناب ابراہیم علیہ السلام اگو کی آندے اے سارا اے نور میرا نہیں, جناب سارا دی اکھاں نم ہو گئیاں, آندیاں نے یا ابراہیم میں نور ازے وی تواڈی پیشانی وچ پئی پینی آ, تسی آندے نور میرا نہیں, دسو پھر اے نور کدا ہے, فرمایا اے اللہ دی امانت ہے, اے اللہ دی امانت ہے, اللہ اکبر کبیرہ, تے جناب ابراہیم علیہ السلام آندے نے اے نور جیڑا ہے, اے اللہ دے آخری رسول دا نور ہے, آہا